खुशी की गल है कि जिस तरह साडे पंजाब की जवानी अपने हकों प्रति जागरूक हुई है ते नवे नवे बुलारे बहुत सोहनिया गल्लां बहुत सोहने विचार रखन लगे ने। नौजवान मुंडिया नूं मैं जिथे बोलदे सुने कई थाई होर भी सुने ते उदों भी खुशी वाली गल है कि साडी जवानी अपने हकों प्रति जागरूक होण दे नाल नाल एक प्रचार है जरा वो भी कर लगी है। तरसेम जोधा जी ने गल की समझ की लोड़ है कली कली गल से बड़ा विस्तार के नाल चलना पाया जो गल थोड़े नाल जड़िया कर मेरी सेहत भी ढिली है थोड़ी जी आप गल कर गल कोई आपना जुड़िया हुई गल नहीं कर आप कर रहे हैं वो लगातार जो सुन रहे हो आज के समाज सरोकारों ने गल कर जो साढ़े सारे जुड़िया हुई मैं एक गल कहनी चाहना कि जिन्ना चिर असी किसी मसले की जड़ को नहीं फड़ते किसी बीमारी की जड़ तक नहीं पहुंचते उन्हें चिर बीमारी को खत्म नहीं किया जा सकता। आप बार बार स्टेजा से गल सुनते हैं कि साड़ी होन की लड़ाई है पंजाब के वजूद की लड़ाई है ये क्यों है। थोड़ा ज्यादा पिछे जावांगे कि इस मुल्क को आजाद कराने दे विच सब तो वध कुर्बानियां देने वाली आ कौम है। जे पाए लगे तो इस कौम के लोग लगे जे काले पानी दी जेलां कटियां तो इन्हां लोगों ने कटियां जे गोलियां खादियां हिक्कां ते इन्हां लोगों ने खादियां पर संताली तो लैके साडे नाल की होना शुरू होया इहदे बारे जानना बड़ा जरूरी है। तुसीं गल दी गौर करो नौजवान ही खड़ी है बैठी है मैं गल कहनी चाहुंदा है कि जदों इह मुल्क वंडिया गया 47 दे विच इह दो टोटे होए तां कल्ला पंजाब ही क्यों वंडिया गया कोई होर सूबा क्यों नहीं वंडिया गया जां बंगाल वंडिया गया जां पंजाब वंडिया गया। इस मुल्क का होर कोई भी सूबा कोई भी धरती नहीं बंडी गई पंजाब ही क्यों बंडिया गया कदे सोची है गल ये साजिशां जिहड़ियां 47 तो शुरू हो गई साडे खिलाफ जिहड़ियां जिहड़ी आपां कहिंदे साडे वजूद नूं मिटाउण नूं फिरदे अज तक नहीं फिरदे ये 47 तो पहलां दे फिरदे आ। पाणी बणदे साडे बोली बणदी विरसे बणदे साडा भाईचारा बणदा तुसीं ऐ नूं चले जाओ शाहू वाल नूं
अशंभू टप जो साडा ना पहरावा मिलता है ना बोलबाणी मिलती है ना खान पीन मिलता है ना साडे कोई विरसा विरासत मिलती है लैंडर वालों तुरे जाओ हिंदुस्तान की हद तक साडा सारा कुछ ही मिलता है। ਇਹ ਵੱਢਿਆ ਗਿਆ ਇਹ ਟੁੱਕਿਆ ਗਿਆ ਕੱਟਿਆ ਗਿਆ 10 ਲੱਖ ਬੰਦੇ ਦਾ ਕਤਲੋ ਕਾਰਨ ਹੋਇਆ ਇਸਤਾਂ ਰੁਕੀਆਂ ਗਈਆਂ ਜਵਾਨ ਮਾਰੇ ਗਏ ਬਜ਼ੁਰਗ ਮਾਰੇ ਗਏ ਸਾਡੇ ਲੋਕਾਂ ਨੂੰ ਉਜੜਨਾ ਪਿਆ ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜਾਲਾ ਹੋਇਆ 47 ਦੇ ਵਿੱਚ ਉਦੋਂ ਅੱਗੇ ਆਪਾਂ ਆਉਣੇ ਆ 66 ਦੇ ਵਿੱਚ ਪੰਜਾਬੀ ਸੂਬਾ ਬਣਦਾ ਸ਼ਿਕਾਰ ਸੁਣਦੇ ਨੇ ਜ਼ਿਲ੍ਹਾ ਭਰੀਆਂ ਜਾਂਦੀਆਂ ਨੇ ਕਵਾਨੀਆਂ ਹੁੰਦੀਆਂ ਨੇ राजधानी भी खो ले जाती है गल करूंगा कि अगली चाल जी चलनी जा रही है दो चार दिनों के एक नोटिफिकेशन जारी होने जा रहा है घाट में स्टोर लिया जा रहे हैं वो भी मैं गल करूंगा दुगनी चौगनी शक्ति उठते रहे हैं ऐसा कौम दे विच साडे च इक जज्बा जन्म रहा है वो गुरुआं पीरां दा ਉਹਨਾਂ ਦੀ ਧਰਤੀ ਹੈ ਉਹਨਾਂ ਜੋਧਿਆਂ ਦਾ ਖੂਨ ਸਾਡੇ ਨਾਲਾਂ ਦੇ ਵਿੱਚ ਤਾਂ ਹੁਣ ਸਾਨੂੰ ਉਸ ਤਰੀਕੇ ਨਾਲ ਨਹੀਂ ਮਾਰਿਆ ਜਾ ਰਿਹਾ ਉਹ ਅਗਲੇ ਨੇ ਮਾਰ ਕੇ ਦੇਖ ਲਿਆ 47 ਸਾਡੀ ਵੱਟ ਟੁੱਕ ਕਰਕੇ ਦੇਖ ਲਈ 66 ਦੇਖ ਲਿਆ 70-78 ਦੇ ਵਿੱਚ 80 ਦਾ ਦਹਾਕਾ 90 ਦਾ ਦਹਾਕਾ ਸਾਡੇ ਨੌਜਵਾਨ ਮੁੰਡਿਆਂ ਦੇ ਚਰਚਾ ਕੋਟਾਂ ਤੋਂ ਝੁੱਕੇ ਮੁਕਾਬਲੇ ਬਣਾਏ ਗਏ ਮਾਰ ਕੇ 18-20 ਸਾਲ ਦੇ ਮੁੰਡਿਆਂ ਨੂੰ ਡਰੇਨਾਂ ਦੇ ਵਿੱਚ ਨਹਿਰਾਂ ਦੇ ਵਿੱਚ ਸੁੱਟ ਦਿੱਤਾ ਗਿਆ ਸਾਡੀਆਂ ਨੌਜਵਾਨ ਮਟਿਆਰਾਂ ਕੁੜੀਆਂ ਦੇ ਨਾਲ ਉਹਨੂੰ ਲੱਗੇ ਕਰਕੇ ਥਾਣਿਆਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਬਾਪ ਨੂੰ ਪਾਇਆ ਗਿਆ ਉਹਦੇ ਭਰਾ ਨੂੰ ਪਾਇਆ ਗਿਆ ਇਹ ਸਾਰਾ ਕੁਝ ਭੁੱਲਦੇ ਤੁਰੇ ਗਏ ਉਹ ਭੁਲਾਉਂਦੇ ਤੁਰੇ ਗਏ ਸੀ ਭੁੱਲਦੇ ਤੁਰੇ ਗਏ ਸਾਡੀ ਜਵਾਨੀ ਉਦੋਂ ਅੱਗੇ ਜੀਓ ਨੇ ਮਾਰ ਲਈ ਅਸੀਂ ਨੱਟਾਂ 'ਚ ਫਸ ਗਏ ਆ ਗਾਉਣ ਵਾਲੇ ਕਲਾਕਾਰਾਂ ਨਾਲ ਲੜਨ ਲੱਗ ਗਏ ਆ ਟਿਕਟੌਕ ਤੇ ਜਾ ਕੇ ਖੜ ਗਏ ਆ ਨਸ਼ੇ ਨਾਲ ਇਹ ਸਾਡੀਆਂ ਨਸਲ ਕੁਸ਼ੀਆਂ ਨੇ ਇਹ ਕੌਮ ਦੀ ਨਸਲ ਕੁਸ਼ੀ ਆ ਸਮਝ ਲੈ ਨੂੰ ਕਿ ਇਹ ਚਿੱਟਾ ਆਇਆ ਚਿੱਟਾ ਕੋਈ ਆਮ ਮਰਦਾ ਨਹੀਂ ਆ ਕਿ ਆ ਗਿਆ ਜੀ ਅਸੀਂ ਨਸ਼ਾ ਕਰਨ ਲੱਗ ਗਏ ਚਿੱਟਾ ਜਾਮ ਬੁੱਝ ਕੇ ਲਿਆਦਾ ਗਿਆ ਕਿ ਇੱਥੋਂ ਦੀ ਜਿਹੜੀ ਜਵਾਨੀ ਹੈ ਉਹ ਚਿੱਟੇ ਤੇ ਲਾ ਕੇ ਮਾਰ ਦਿੱਤਾ ਜਾਵੇ ਸੌਖੀ ਜੀ ਗੱਲ ਆ ਯਾਰ ਜੇ ਮੈਂ ਤੁਹਾਡੇ ਕੋਲੇ ਬੋਲਦਾ 250 ਕਿਲੋਮੀਟਰ ਤੋਂ ਆਇਆ ਪੂਰੇ ਪੰਜਾਬ 'ਚ ਫਿਰਦਾ ਮੰਨ ਲਓ ਮੈਂ ਚਿੱਟਾ ਪੀਣ ਵਾਲਾ ਹੁੰਦਾ ਮੈਂ ਤੁਹਾਡੇ ਕੋਲੇ ਆ ਕੇ ਸੰਬੋਧਨ ਕਰਨਾ ਸੀ ਮੈਨੂੰ ਆਪਣੇ ਹੱਕਾਂ ਪ੍ਰਤੀ ਕੋਈ ਗੱਲਬਾਤ ਪਤਾ ਹੋਣੀ ਸੀ ਮੈਨੂੰ ਪਤਾ ਹੋਣਾ ਸੀ ਕਿ ਪੰਜਾਬ ਦੇ ਕੀ ਹਾਲਾਤ ਹੋਏ ਨੇ ਹੁਣ ਜਿਹੜੇ ਨੌਜਵਾਨ ਚਿੱਟਾ ਪੀਂਦੇ ਨੇ ਟੀਕੇ ਲਾਈ ਜਾਂਦੇ ਨੇ ਉਹ ਦੇਖਦੇ ਵੀ ਘਰੋਂ ਮੈਂ ਦਾਣੇ ਕਿਵੇਂ ਵੇਚਣੇ ਆ ਘਰ ਦੇ ਭਾਂਡੇ ਕਿਵੇਂ ਵੇਚਣੇ ਆ ਕੋਈ ਰਾਹ ਜਾਂਦਾ ਰਾਹਗੀਰ ਕਿਵੇਂ ਲੁੱਟਣਾ ਕੋਈ ਏਟੀਐਮ ਕਿਵੇਂ ਭਰਨਾ ਉਹਦੀ ਜਿਹੜੀ ਸੋਚ ਹੁੰਦੀ ਉਹ ਸਿਰਫ ਚਿੱਟੇ ਦੇ ਖੜ ਜਾਂਦੀ ਹੈ ਫਰੀਦਕੋਟ ਜੇਲ੍ਹ ਦੇ ਵਿੱਚ ਮੇਰੇ ਨਾਲ ਤਰਨਤਾਰਨ ਦੇ ਮੁੰਡੇ 3 ਸੀ ਨੌਜਵਾਨ ਆ 6-6 ਫੁੱਟੇ ਸਵਾ 6-6 ਫੁੱਟ ਕੱਦ ਸੀ ਉਹਨਾਂ ਦਾ ਮੈਂ ਉਹਨੂੰ ਪੁੱਛਿਆ ਮੈਂ ਚਿੱਟਾ ਪੀ ਲੋ ਪੀ ਲੈਂਦੇ ਐਡਾ ਨਾ ਚਿੱਟਾ ਦੇਲ ਚ ਐ ਚੱਕੀ ਫਿਰਦੇ ਹੁੰਦੇ ਜਿਵੇਂ ਆਪਾਂ ਸਬਜ਼ੀ ਮੰਡੀ ਤੋਂ ਗੋਭੀ ਖਰੀਦ ਕੇ ਲੈ ਕੇ ਆਉਂਦੇ ਤਾਂ ਮੈਂ ਉਹਨੂੰ ਪੁੱਛਿਆ ਮੈਂ ਤੁਸੀਂ ਇਹ ਚਿੱਟਾ ਪੀ ਕੇ ਕੀ ਮਹਿਸੂਸ ਕਰਦੇ ਆ ਉਹ ਕਹਿੰਦੇ ਬਈ ਕੀ ਹੀ ਲੱਗੀਆਂ ਰਹਿੰਦੀਆਂ ਸਾਰਾ ਕੁਝ ਭੁੱਲ ਜਾਂਦੇ ਆ ਇਹ ਕਿਉਂ ਲਾਇਆ ਗਿਆ ਕਿਉਂ ਲਿਆਂਦਾ ਗਿਆ ਕਿਉਂਕਿ ਸਾਡੀ ਨਹੀਂ ਖੁਸ਼ੀ ਕਰਨੀ ਆ ਸਾਨੂੰ ਮਾਰਨਾ ਸਾਨੂੰ ਖਤਮ ਕਰਨਾ ਇਹਨਾਂ ਨੇ ਦੇਖ ਲਿਆ ਕਿ ਸਿੱਧੇ ਮੱਥੇ ਟੱਕਰ ਕੇ ਨਹੀਂ ਖਤਮ ਕਰ ਸਕਦੇ ਸਿੱਧੇ ਮੱਥੇ ਟੱਕਰ ਕੇ ਦੇਖ ਲਿਆ ਇਹਨਾਂ ਨੂੰ ਵੱਢ ਟੁੱਕ ਕੇ ਦੇਖ ਲੈਂਦੇ ਗੋਲੀਆਂ ਮਾਰ ਕੇ ਦੇਖ ਲਿਆ ਇਹਨਾਂ ਨੂੰ ਜ਼ਿਲ੍ਹੇ ਡੱਕ ਕੇ ਦੇਖ ਲਿਆ ਹੁਣ ਇਹਨਾਂ ਨੂੰ ਦਿਮਾਗ ਨਾਲ ਮਾਰਨਾ ਦਿਮਾਗ ਨਾਲ ਮਾਰਤਾ ਆ ਪਿੱਛੇ ਜੇ ਗੀਤ ਆਇਆ ਸੀਗਾ ਕਿ ਪੁਲ ਆਟੋ ਦੇ ਭਈਆਂ ਨੇ ਦੱਬ ਲਿਆ ਲੁਧਿਆਣਾ ਦੀ ਹੁਣ 18-20 ਲੱਖ ਭਈਆ ਬੈਠਾ ਆ ਥੋੜਾ ਲੁਧਿਆਣਾ ਜ਼ਿਲ੍ਹਾ 3 ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ ਲੁਧਿਆਣੇ 2 ਸਾਲ ਪਹਿਲਾਂ ਮੈਂ ਆਉਂਦਾ ਰਿਹਾ ਜਿਹੜਾ ਆਪਣਾ ਬੁੱਢਾ ਦਰਿਆ ਹੈ ਉਹਦੇ 'ਚ ਜਿੰਨਾ ਗੰਦਾ ਮੰਦਾ ਫੈਕਟਰੀਆਂ ਦਾ ਪਾਣੀ ਆ ਸੀਵਰੇਜ ਦਾ ਪਾਣੀ ਆ ਸਾਰਾ ਸਤਲੁਜ 'ਚ ਪਾਈ ਜਾਂਦੇ ਆ ਸਾਰਾ ਪਾਣੀ ਸਾਡਾ ਜਾਇਦਾ ਕਰਤਾ ਅਸ ਅੱਜ ਐਮਸੀ ਬਣੇ ਬੈਠੇ ਕਈ ਭਈਏ ਆਉਣ ਵਾਲੇ ਸਮੇਂ ਸਾਡੇ ਇੱਥੇ ਐਮਐਲਏ ਬਣਿਆ ਕਰਨਗੇ ਯਾਦ ਰੱਖਿਓ ਪਿੰਡਾਂ ਦੇ ਸਰਪੰਚ ਬਣਨ ਲੱਗ ਗਏ ਭਈਏ ਕਈ ਜਿਹੜੇ ਨੇੜੇ ਨੇੜੇ ਪਿੰਡ ਉੱਥੇ ਢੰਡਾਰੀ ਹੋ ਗਿਆ ਹੋਰ ਕਈ ਪਿੰਡਾਂ ਦੇ ਹਾਲਾਤ ਇੰਜ ਹੋ ਗਏ
ये क्यों होया? क्योंकि उन्होंने ऐसे लगातार आधे दिन ले आके साझा जमींदार उसे कब्जे करके स्वायत्त करके फैक्ट्रियां कारखाने लाके साझा करती है इसला पानी जहरीला करता फिर एटा पानी सोच के गंदा हवा साड़ी जहरीली करती उत्तर नौकरियां देने वाले कौन हैं छोटे नेडर के निया फैक्ट्रियां अपने किरने के मुटे पर जहाँ से नौकरी करते खेती बाड़ी यूनिवर्सिटी ले जाने हैं हुड़े हुड़े पोस्टा करेंगे मेरे चार पांच दिन पहले गल के अंदर अध्यक्ष बंदे ने सारा पोस्टा के बाहरले बंदे रख ले गए सरकारी नौकरियां सानू खत्म कर दिता गया प्राइवेट के विच सानू खत्म कर दिता गया आ साल से पहला इत्थे मेरा नीलो वाले पुल ते रौला पै गया सी कि साहब जा बैठा है बिल्ली बैठे है मुंडे गद्दी भर के बाणी वाले असि उदो आए सी कनेरा जा बिठा के गए सी इतने अपना खड़ी बाहर बाबा बैठा है इतने दराहे के कोले हाँ असि आए इतने मैं डीएफओ नु मिलिया तीन दफा डीसी नु मिले एसएसपी नु मिलके गए मैं कहा भी डेरा जिहड़ा जलाद महकमे की जगह च पाया हुआ उत्थे पशु रखी बैठा गंदमान सीवरेज सारा गोहा सारा उत्तर नहर पाई जाता है फिर पानी मंगया असि पीने बठिंडे वाले कहा यह नहर साढ़े नहीं जाते कहने कोई गल नहीं करा कार्रवाई डीसी ने भरोसा कार्रवाई होने तक भी आ गई डीएफओ लुधियाने का मैंने फोन किया कहना भाई कार्रवाई कर लगे डेरा चलाने लगे है तड़के मैंने फोन आ गया कहना भाई तहादुर सारा करके डेरा चला सकते डेरा वाद भी साढ़े लिए बहुत बड़ी एक साढ़े पंजाब लिए मैं समझा कि बहुत बड़ा साढ़ा दुखांत है कि डेरे वाद ने भी सानू मारे असि भी हो जाइए मैं देखता हूं अमर छकिया हों गात्रा पाया हों डेरिया च भी तुरे फिर मड़िया भी पूजते फिर पुछाने को भी तुरे फिर धागे च भी त्या को तुरे फिर इतने तुम हजारा बंदा बैठे हो एक गल सच्चे दिलों दस्यो अपने दिल से हथ रख के जिहड़ा बंदा किसी डेरे नहीं जाता किसी धागे जगीत वाले को नहीं जाता किसी पुछ पुटा को नहीं जाता हाथ खड़ा खड़ा देखो देखो मैं लगता सारे बहुत जानते हैं अपने आरे यारा सुने इधर ही है ना है नूर महलिया हो गया वो सरसे यारा हो गया है ना ये सारा हम डेरे बाद ने भी मार लिया साढ़े जड़ी मानसिकता ना मैं कहना हूं ना कि जो तो कोई इंसान मानसिकता और के रोगी हो जाता है बीमार हो जाता है फिर डेरा मल पाए ये डेरा बाद भी जान बुझ के इतने पैदा किया गया खुंपा मैं उसी देखो नब्बे बानवे तो बाद जिन्हें डेरे पैदा हुए हैं देख लो आले ताले बड़ी उम्र में बैठे होंगे जिन्हें डेरा पैदा हुए हैं नब्बे बानवे तो बाद पैदा हुए जान बुझ के चले अंदा गया थान थान ने कब्जे करा दिए गए जिहड़ा मर्जी को डेरा या घोड़ के बह जाए सड़क के नेड़े बह जाए नहर के आले दुआले बह जाए कोई सरकार नहीं बुलाउंदी कोई प्रशासन नहीं बुलाउंदा नहीं जी धार्मिक होता है धर्म अपना साधु संत धर्म सोचता है मैं इसे मसले लेके दस बारी की कोठी जाके मिलिया चिट्ठिया भी कटिया अखीर मैं कहकर मोड़ता कहना धार्मिक मसला मैं नहीं डेरे चक सकता अपने ना बठिंडे लैके जहर तीन हो रहा है बठिंडे लैके रोपड़ तक गए हैं डेरे ही डेरे है डेरे ही डेरे नहर दिन आले दुआले सौखा जहा काम है जो मर्जी कोई उसे डेरा बना के खड़ जे चार किटा ला दे लगता हों भी कोई प्रशासन नहीं बुला किसी होर नहीं बुला सरकार ने नहीं पुछना कब्जा करने का सौखा तरीका सो भरावो गल मैं जी अगली कर रहा है कि जो अगला बहुत बड़ा हमला साढ़े से हो जा रहा वो ये है कि पंजाब यूनिवर्सिटी चंडीगढ़ इको एक घड़ी हैगी है साडे कोले इको एक हले पंजाब यूनिवर्सिटी बची है जिहड़ी ਜਿਹੜਾ ਸਾਡਾ ਦਾਵਾ ਮਜ਼ਬੂਤ ਹੁੰਦਾ ਤਕਨੀਕੀ ਤੌਰ ਦੇ ਉੱਤੇ ਕਿ ਚੰਡੀਗੜ੍ਹ ਸਾਡਾ ਹੈ ਪੀਜੀਆਈ ਆਪਾਂ ਪਹਿਲਾਂ ਹੀ ਦੇ ਚੁੱਕੇ ਹਾਂ ਇਹ ਅੱਜ ਦੀ ਨਹੀਂ ਇਹ ਦੋ ਤਿੰਨ ਦਿਨ ਹੋ ਗਏ ਜਿਹੜੀ ਖਬਰ ਪੂਰੀ ਚਰਚਾ ਦੇ ਵਿੱਚ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਸੈਂਟਰ ਆਪਣੇ ਹੱਥ ਲੈ ਲਿਆ ਕੇਂਦਰ ਆਪਣੇ ਹੱਥ ਲੈ ਲਿਆ 187 ਕਾਲਜ ਆਉਂਦੇ ਨੇ ਇਹਦੇ ਅਧੀਨ ਪੰਜਾਬ ਯੂਨੀਵਰਸਿਟੀ ਦੇ ਅਧੀਨ ਸੈਨਟ ਹੁੰਦੀ ਹੈ ਜਿਹੜੀ ਪੰਜਾਬ ਦੇ ਵਿੱਚੋਂ ਸੈਨਟ ਮੈਂਬਰ ਚੁਣੇ ਜਾਂਦੇ ਨੇ ਫਿਰ ਸਿੰਡੀਕੇਟ ਦੇ ਮੈਂਬਰ ਚੁਣੇ ਜਾਂਦੇ ਨੇ ਜਿਹੜੇ ਸਾਰੇ ਦੀ ਕਾਰਵਾਈ ਚਲਾਉਂਦੇ ਆ ਉਹ ਸੈਨਟ ਨੂੰ ਭੰਗ ਕਰਕੇ ਉਹ ਸਿੰਡੀਕੇਟ ਨੂੰ ਭੰਗ ਕਰਕੇ ਇਹ ਸੈਂਟਰ ਆਪਣੇ ਅਧੀਨ ਕਰਨਾ ਚਾਹੁੰਦੀ ਆ ਪੰਜਾਬ ਯੂਨੀਵਰਸਿਟੀ ਨੂੰ ਪਰ ਤੁਸੀਂ ਦੇਖ ਲਓ ਜਿਹੜਾ ਇੱਥੇ ਰਾਜਕੁਮਾਰ ਵਾਈਸ ਚਾਂਸਲਰ ਲੱਗਿਆ ਹੋਇਆ ਨਾ ਯੂਨੀਵਰਸਿਟੀ ਦੇ ਵਿੱਚ ਹੋਣ ਲਾਇਆ ਪਦਾਰਥ ਤੋਂ ਲਿਆ ਕੇ ਲਾਇਆ ਇਹਨਾਂ ਨੇ ਆਰਐਸਐਸ ਦਾ ਖਾਸ ਬੰਦਾ ਹੈ ਜਿੱਤੇ ਆ ਕੇ ਉਹ ਇੱਥੇ ਜੁਆਇਨ ਕਰਦਾ ਹੈ
दस्तखत करके रजिस्टर दे उत्ते आरएसएस दे दफ्तर जाके मत्था टेक दे उहदी कोठी इधर है शायद यूनिवर्सिटी दे विच आरएसएस दा झंडा उच्चा चढ़िया होया ते इस हिसाब तुसीं ला लो भी जदों इह यूनिवर्सिटी केंद्र दे अधीन चली गई ਤਾਂ ਪੰਜਾਬ ਦਾ ਹੱਕ ਬਿਲਕੁਲ ਖਤਮ ਹੋ ਜਾਣਾ ਚੰਡੀਗੜ੍ਹ ਦੇ ਵਿੱਚੋਂ ਜਿਹੜੇ ਸੀ ਕਹਿੰਦੇ ਆ ਕਿ ਚੰਡੀਗੜ੍ਹ ਸਾਡਾ ਹੈ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਆਪਾਂ ਕਿਸਾਨੀ ਵਾਲੇ ਮਹੱਲੇ ਜਿੱਧਰ ਉਹ ਜੇ ਬੈਠੇ ਆ ਉਧਰ ਨਾਲ ਜਿਹੜਾ ਨਵੀਆਂ ਤੋਂ ਨਵੀਆਂ ਚਾਲਾਂ ਚੱਲੀਆਂ ਜਾ ਰਹੀਆਂ ਇਸ ਕਰਕੇ ਇਸ ਗੱਲ ਦੇ ਉੱਤੇ ਵੀ ਸਾਨੂੰ ਬਹੁਤ ਗੌਰ ਦੇਣੀ ਚਾਹੀਦੀ ਹੈ ਆਪਾਂ ਗੱਲ ਕਰਦੇ ਆ ਆ ਗੱਲ ਕੀਤੀ ਵੀਰਾਂ ਨੇ ਕਿ 2022 ਆਉਣਾ ਹੈ ਜੋਧਾ ਜੀ ਗੱਲ ਕਰਕੇ ਗਏ ਆ ਕਿ ਕੱਲਾ ਕੱਲਾ ਵਾਲਾ ਚਾਹੇ ਤੁਹਾਡੀ ਬਿਜਲੀ ਹੋਵੇ ਚਾਹੇ ਤੁਹਾਡੇ ਪਾਣੀ ਹੋਣ ਤੁਹਾਡੇ ਡੈਮ ਹੋਣ ਤੁਹਾਡੀ ਖੇਤੀ ਹੋਵੇ ਤੁਹਾਡੀ ਸਿੱਖਿਆ ਨੀਤੀ ਹੋਵੇ ਤੁਹਾਡੀਆਂ ਯੂਨੀਵਰਸਿਟੀਆਂ ਹੋਣ ਤੁਹਾਡੇ ਕਾਲਜ ਹੋਣ ਕੱਲਾ ਕੱਲਾ ਵਾਲਾ ਜਿਹੜਾ ਸੈਂਟਰ ਨੇ ਆਪਣੇ ਹੱਥ ਕਰ ਲਿਆ ਤਾਂ 2022 ਦਾ ਜਿਹੜਾ ਮੁੱਖ ਮੰਤਰੀ ਬਣੂਗਾ ਨਾ ਉਹਦੀ ਐਮਏ ਤੱਕ ਦਫ਼ਤਰ ਦੇ ਕਲਰਕ ਨਾਲ ਵਾਲੀ ਨਹੀਂ ਹੋਣੀ ਕੀ ਰਹੂਗਾ ਦੇ ਬੱਲੇ ਜਿਹੜੇ ਬੰਦੇ ਅੱਜ ਤਾਂ ਕੇ ਫਿਰਦੇ ਨੇ 2022 ਵਾਲੇ ਚਾਹੇ ਉਹ ਕਾਂਗਰਸੀ ਨੇ ਚਾਹੇ ਉਹ ਬਾਦਲ ਦਲ ਵਾਲੇ ਨੇ ਚਾਹੇ ਉਹ ਝਾੜੂ ਵਾਲੇ ਨੇ ਚਾਹੇ ਹੋਰ ਨੇ ਉਹਨਾਂ ਨੂੰ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਸਾਰਾ ਕੁਝ ਖੋ ਕੇ ਕੇਂਦਰ ਆਪਣੇ ਹੱਥ 'ਚ ਕਰ ਰਿਹਾ ਆ ਜਿਹੜਾ ਕਿ ਆਪਾਂ ਦੇਖਿਆ ਕਿ ਆਹ ਉਹਨਾਂ ਨੇ ਕਮਿਸ਼ਨ ਬਣਾਤਾ 20 ਮੈਂਬਰੀ ਕਮਿਸ਼ਨ ਬਣਾ ਦਿੱਤਾ ਗਿਆ ਹੈ ਆ ਤੋੜ ਕੇ ਇਹਨਾਂ ਨੇ ਜਿਹੜਾ ਆਪਣਾ ਵਾਤਾਵਰਨ ਪ੍ਰਦੂਸ਼ਣ ਕੰਟਰੋਲ ਬੋਰਡ ਹੁੰਦਾ ਸੀ ਉਹਨੂੰ ਤੋੜ ਕੇ 20 ਮੈਂਬਰੀ ਕਮਿਸ਼ਨ ਬਣਾ ਦਿੱਤਾ ਗਿਆ ਉਹ ਕਮਿਸ਼ਨ ਫੈਸਲੇ ਕਰੂਗਾ ਜਿਵੇਂ ਜੋਧਾ ਜੀ ਨੇ ਦੱਸਿਆ ਕਿ ਅੱਗੇ ਆਪਾਂ ਲੜਦੇ ਸੀ ਆਪਣਾ ਪ੍ਰਸ਼ਾਸਨ ਬੈਠਾ ਹੁੰਦਾ ਸੀ ਐਸਐਚਓ ਵੀ ਆਪਣਾ ਹੁੰਦਾ ਸੀ ਕੋਈ ਡੀਸੀ ਕੋਈ ਐਸਐਸਪੀ ਨੂੰ ਮਿਲਣਾ ਹੁਣ ਸਿੱਧਾ ਐਨਆਈਏ ਵਾਲੇ ਆਉਂਦੇ ਨੇ ਕੋਈ ਗੱਲਬਾਤ ਕਰੋ ਇੱਥੋਂ ਚੱਕ ਕੇ ਲਿਜਾ ਕੇ ਜੀਓਪੀ ਲਾ ਕੇ ਤਿਹਾਰ 'ਚ ਬੰਦ ਕਰਦੇ ਆ ਜਿਹੜੇ ਬੰਦੇ ਅੱਜ ਆਵਾਜ਼ ਬੁਲੰਦ ਕਰ ਰਹੇ ਨੇ ਇਸ ਮੁਲਕ ਦਾ 200 ਬੰਦਾ ਤਾਰਿਆ ਹੋਇਆ ਜਿਹੜਾ 200 ਬੰਦਾ ਯੂਏਪੀਏ ਦੇ ਅਧੀਨ ਯੂਏਪੀਏ ਕੀ ਹੈ ਕੋਈ ਵਕੀਲ ਨਹੀਂ ਕੋਈ ਦਲੀਲ ਨਹੀਂ ਕੋਈ ਵਕੀਲ ਨਹੀਂ 2 ਸਾਲ ਰੈਲੀ ਨਹੀਂ ਚੱਲਦਾ 2 ਸਾਲ ਕੇਸ ਹੀ ਨਹੀਂ ਚੱਲਦਾ ਆਪਣੇ ਪੰਜਾਬ ਦੇ ਵਿੱਚ 47 FIR ਦਰਜ ਹੋਈਆਂ ਪਿਛਲੇ 3 ਸਾਲਾਂ ਦੇ ਵਿੱਚ ਆ ਯੂਏਪੀਏ ਦੇ ਅਧੀਨ ਕਿੱਥੇ ਨਹੀਂ ਧੱਕਾ ਹੋਇਆ ਪੰਜਾਬ ਦੇ ਨਾਲ ਯਾਰ 40-40 ਸਾਲ ਹੋ ਗਏ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਬੈਠਿਆਂ ਨੂੰ ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਛੱਡਿਆ ਗਿਆ ਕੋਈ ਰਿਹਾਈ ਕੋਈ ਛੁੱਟੀ ਤੇ ਇਹਨਾਂ ਦੇ ਬੰਦੇ ਬਲਾਤਕਾਰ ਕਰਦੇ ਆ ਤੀਜੇ ਦਿਨ ਬਾਹਰ ਆ ਜਾਂਦੇ ਨੇ ਮੈਂ ਕਹਿੰਦਾ ਉਹਨਾਂ ਹੁਸ਼ਿਆਰਪੁਰ ਦੀ ਅਦਾਲਤ ਨੇ 2018 ਦੇ ਵਿੱਚ 3 ਮੁੰਡਿਆਂ ਨੂੰ ਇਸ ਕਰਕੇ ਉਮਰ ਕੈਦ ਸਜ਼ਾ ਸੁਣਾਈ ਸੀ ਕਿ ਉਹਨਾਂ ਕੋਲ ਸਿੱਖ ਇਤਿਹਾਸ ਦੀਆਂ ਕਿਤਾਬਾਂ ਮਿਲੀਆਂ ਨੇ ਸਿੱਖ ਲਿਟਰੇਚਰ ਮਿਲਿਆ ਸਾਹਿਤ ਮਿਲਿਆ ਕੀ ਕਿਤਾਬਾਂ ਰੱਖਣਾ ਜ਼ੁਰਮ ਕੀ ਇਹ ਡੈਮੋਕਰੇਸੀ ਹੈ ਲੋਕਤੰਤਰ ਹੈ ਆ ਹਾਲਾਤ ਹੋ ਰਹੇ ਨੇ ਹੁਣ ਜਿਹੜੇ ਹਾਲਾਤ ਭਰਾਵੋ ਕਸ਼ਮੀਰੀਆਂ ਦੇ ਕੀਤੇ ਨੇ ਅਗਲਿਆਂ ਨੇ 60 ਸਾਲ ਹੋ ਚੱਲਿਆ 370 ਤੋੜ ਕੇ 35 ਤੋੜ ਕੇ 80-85-90 ਲੱਖ ਬੰਦਾ ਤਾਰਿਆ ਹੋਇਆ ਅੰਦਰ ਉਹ ਕੱਲ ਵਿਚਾਰੇ ਫੇਰ ਮਾੜਾ ਮੋਟਾ ਵਿਰੋਧ ਕਰਨ ਆਏ ਸੀ ਉਹਨਾਂ ਨੇ ਖੁੱਲ ਦਿੱਤੀ ਵੀ ਕੋਈ ਵੀ ਬੰਦਾ ਜੰਮੂ ਕਸ਼ਮੀਰ ਦੇ ਵਿੱਚ ਆ ਕੇ ਜ਼ਮੀਨ ਖਰੀਦ ਸਕਦਾ ਹੈ ਜਿਵੇਂ ਆਪਾਂ ਦੇਖ ਲਓ ਆਪਣਾ ਜਿਵੇਂ ਮਰਜ਼ੀ ਆਵੇ ਦਿੱਲੀ ਦੱਖਣ ਦਾ ਚੱਲਿਆ ਇੱਥੇ ਮਰਜ਼ੀ ਆ ਖਰੀਦ ਲੈਂਦਾ ਆ ਕੇ ਆਪਾਂ ਹਿਮਾਚਲ ਵਗ ਜਾਓ ਰਾਜਸਥਾਨ ਵਗ ਜਾਓ ਮਹਾਰਾਸ਼ਟਰ ਵਗ ਜਾਓ ਤੁਸੀਂ ਖਰੀਦ ਕੇ ਦਿਖਾਓ ਮਰਲਾ ਜੀ ਆ ਇੱਥੇ ਲਿਆ ਕੇ ਇਹਨਾਂ ਨੇ ਤਾਰਿਆ ਕੇ ਸਾਡੀਆਂ ਜ਼ਮੀਨਾਂ ਰਖਵਾਈਆਂ ਗਈਆਂ ਇਹੀ ਇਲਾਜ ਕਸ਼ਮੀਰ ਚ ਕਰਨ ਜਾ ਰਹੇ ਨੇ ਉਹਨਾਂ ਲੋਕਾਂ ਨੇ ਕੱਲ ਵਿਰੋਧ ਕੀਤਾ ਫਿਰ ਕੇ ਬੰਦੇ ਅੰਦਰ ਦੇ ਉੱਤੇ ਗਏ ਯਾਨੀ ਇਹ ਹਾਲਾਤ ਮੈਂ 2 ਸਾਲ ਪਹਿਲਾਂ ਗੱਲ ਬੋਲਦੀ ਸੀ ਕਿ ਕਸ਼ਮੀਰ ਤੋਂ ਬਾਅਦ ਅਗਲਾ ਨੰਬਰ ਪੰਜਾਬ ਦਾ ਉਹ ਆ ਗਏ ਹਾਲਾਤ ਉਹ ਬਣ ਰਹੇ ਨੇ ਜਿਵੇਂ ਆ ਗੱਲਾਂ ਕਰ ਰਹੇ ਨੇ ਐਮਰਜੈਂਸੀ ਲੱਗ ਸਕਦੀ ਹੈ ਨੈੱਟ ਬੰਦ ਕਰ ਸਕਦਾ ਪੇਂਡੂ ਵਿਕਾਸ ਫੰਡ ਰੋਕ ਲਿਆ ਗਿਆ ਜੀਐਸਟੀ ਜਿਹੜਾ ਪੈਸਾ ਬਣਦਾ ਬਕਾਇਆ ਖੜਾ ਸੈਂਟਰ ਵੱਲ ਪੰਜਾਬ ਦਾ ਉਹ ਨਹੀਂ ਮਿਲ ਰਿਹਾ ਆ ਰੇਲਾਂ ਰੋਕ ਲਈਆਂ ਗਈਆਂ ਮੈਂ ਜਿਵੇਂ ਵਰਪਿੰਦਰ ਨੂੰ ਗੱਲ ਸੁਣਦਾ ਸੀ ਗੱਡੀ ਚਾਉਂਦਾ ਹੋਇਆ ਮੈਂ ਕਿਹਾ ਕਈ ਵੱਡੇ ਬੰਦਿਆਂ ਨਾਲ ਪੰਜਾਬ ਦਾ ਮੇਰੀ ਗੱਲ ਹੋਈ ਜਿਹੜੇ ਸਿਆਸੀ ਵੱਡੇ ਬੰਦੇ ਨੇ ਉਹ ਚਿੰਤਕ ਨੇ ਉਹ ਕਹਿੰਦੇ ਐਡੀ ਮਾੜੀ ਇਹਨਾਂ ਦੀ ਨਜ਼ਰ ਆ ਹੁਣ ਇਸ ਸਮੇਂ ਪੰਜਾਬ ਦੇ ਉੱਤੇ ਇੰਨੀ ਮਾੜੀ ਮਿੱਥੀ ਬੈਠੇ ਆ ਪੰਜਾਬ ਪ੍ਰਤੀ ਇਹ ਕਿ ਰਗੜ ਕੇ ਰੱਖ ਦੇਣਾ ਪੰਜਾਬ ਦਾ ਬਰਦਾਸ਼ਤ ਨਹੀਂ ਹੁੰਦਾ ਇਹਨਾਂ ਤੋਂ ਆ ਸਾਡਾ ਜਿਹੜਾ ਸਿੱਖ ਫਲਸਫਾ ਹੈ ਸਾਡੀ ਵਿਚਾਰਧਾਰਾ ਸਾਡੀ ਸੋਚ ਹੈ ਜਿਹੜੀ ਸਾਡੇ ਆਪਾਂ ਕਹਿੰਦੇ ਨੇ ਅਸੀਂ ਪੀਣ ਨਹੀਂ ਮੰਨਣ ਵਾਲੇ ਹੁਣ ਇਹ ਲੱਗਦਾ ਮੋਦੀ ਨੂੰ ਇਹ ਲੱਗਦਾ ਵੀ ਯਾਰ ਇਹ ਲੋਕ ਆਪਾਂ ਨੂੰ ਇਹ ਲੱਗਦਾ ਉਹਨਾਂ ਨੂੰ ਮੋਦੀ ਵਰਗਿਆਂ ਨੂੰ ਜਾਂ ਆਸ ਅਮਿਤ ਸ਼ਾਹ ਜਾਂ ਜੋ ਵੀ ਇਹਨਾਂ ਦਾ ਹੈਗਾ ਵਿਚਾਰਧਾਰਾ ਵਾਲੇ ਬੰਦੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਸਾਰੇ ਦੱਬ ਲਏ ਅਸੀਂ ਐਨਆਰਸੀਸੀਏ ਲਿਆਂਦਾ ਉਹ ਵੀ ਦੱਬ ਲਏ ਅਸੀਂ ਕਸ਼ਮੀਰ 'ਚ ਜੋ ਚਲਾਇਆ ਉਹ ਵੀ ਦੱਬ ਲਏ ਅਸੀਂ ਯੂਪੀ 'ਚ ਜੋ ਕਰ ਰਹੇ ਹਾਂ ਉਹ ਵੀ ਦੱਬ ਲਏ
ਅਸਾਮ ਲੋਕਾਂ ਦੇ ਉਹ ਵੀ ਦਬਲਾ ਦਬਲੇ ਆ ਪੰਜਾਬ ਵਾਲੇ ਮੰਡੀ ਜਲੇ ਤਾਂ ਉਹਨਾਂ ਚ ਕਿੱਲਾ ਲਈ ਫਿਰਦੇ ਇਹਨਾਂ ਦੇ ਕੱਢਣਾ ਕਿੱਲਾ ਜਿਹੜੇ ਕਹਿੰਦੇ ਨਾ ਅਸੀਂ ਪੰਜਾਬੀਆਂ ਹੁੰਨੇ ਆ ਅਸੀਂ ਕਦੀ ਈਨ ਨਹੀਂ ਮੰਨਦੇ ਉਹ ਪੰਜਾਬੀਆਂ ਉਹਨਾਂ ਨੇ ਦੱਬਣਾ ਭਰਾ ਤੇ ਇਹ ਹੁਣ ਫੈਸਲਾ ਅਸੀਂ ਕਰਨਾ ਹੈ ਕਿ ਲੜਾਈ ਹੈ ਨਾ ਜਿਹੜੀ ਅੱਗੇ ਹੁਣ ਲੜਾਈ ਬੜੀ ਸੋਚ ਸਮਝ ਕੇ ਲੜਨੀ ਪੈਣੀ ਹੈ ਵਧੀਆ ਸਾਡੇ ਹੱਕ ਹੋਣਗੇ ਚੰਗੀ ਰਣਨੀਤੀ ਹੋਊਗੀ ਤਾਂ ਲੜਾਈ ਲੜੀ ਜਾਣੀ ਹੈ ਜੇ ਸੋਚਾਂਗੇ ਵੀ ਯਾਰ ਕੋਈ ਗੱਲ ਨਹੀਂ ਇੱਥੇ ਆਏ ਇੱਕ ਬੰਦਾ ਪੰਪ ਤੇ ਆ ਕੇ ਬੋਲਿਆ ਯਾਰ ਬੰਦਾ ਸੁਣ ਕੇ ਮੁੜ ਗਿਆ ਕੱਲ ਨੂੰ ਆਗੂਆਂ ਨੂੰ ਫੜ ਕੇ ਅੰਦਰ ਕਰਤਾ ਤਾਂ ਬਾਕੀ ਸੀ ਘਰਾਂ ਚੁੱਪ ਕਰਕੇ ਬੈਠ ਗਏ ਕਿਉਂਕਿ ਦਹਿਸ਼ਤ ਹੈ ਜਿਹੜਾ ਡਰ ਹੈ ਉਹ ਡਰ ਹੀ ਬਿਠਾਇਆ ਜਾਂਦਾ ਦਹਿਸ਼ਤ ਹੀ ਪੈਦਾ ਕੀਤੀ ਜਾਂਦੀ ਹੈ ਜੇ ਇੱਕ ਵਾਰੀ ਡਰ ਦਾ ਦਿਲਾਂ ਚ ਕੱਢ ਦਿਆਂਗੇ ਦਹਿਸ਼ਤ ਉਹਨਾਂ ਤੋਂ ਚੱਕ ਦਿਆਂਗੇ ਨਹੀਂ ਯਾਰ ਕੋਈ ਗੱਲ ਨਹੀਂ ਆਓ ਜੇ ਜਿਹੜੇ ਵੀ ਤਰੀਕੇ ਨਾਲ ਤੁਸੀਂ ਆਓਗੇ ਅਸੀਂ ਲੜਨ ਨੂੰ ਤਿਆਰ ਹਾਂ ਦੇਖੋ ਕਹਿੰਦੇ ਨੇ ਮਰਨ ਵਾਲਾ ਅਸੀਂ ਹੈਗਾ ਹੀ ਹੈ ਇਹ ਦਿਮਾਗ ਦੇ ਵਿੱਚੋਂ ਇੱਕ ਗੱਲ ਕੱਢ ਦਿਓ ਇਹਨਾਂ ਨੇ ਸਾਨੂੰ ਮਾਰਨਾ ਹੀ ਮਾਰਨਾ ਮਰਨਾ ਅਸੀਂ ਹੈਗਾ ਹੀ ਹੈ ਫਿਰ ਲੜ ਕੇ ਕਿਉਂ ਨਾ ਮਰ ਕੇ ਜਾ ਜੇ ਲੜ ਕੇ ਮਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਜਾਣਕਾਰ ਰਹਿਣਗੀਆਂ ਜੀ ਅੱਜ ਅਸੀਂ ਚੁੱਪ ਕਰਕੇ ਇਸ ਗੱਲ ਪਰ ਘਰੇ ਬਣ ਕੇ ਡਰ ਕੇ ਕਿ ਨਹੀਂ ਯਾਰ ਯੂਏਪੀ ਨਾਲ ਲੱਗ ਜੇ ਐਨਐਸਏ ਨਾਲ ਲੱਗ ਜੇ ਜੇਲ੍ਹ ਚ ਨਾ ਬੰਦ ਕਰ ਦੇਣ ਗੋਲੀ ਨਾ ਮਾਰ ਕੋਈ ਗੱਲ ਨਹੀਂ ਯਾਰ ਫਿਰ ਕਿਹੜਾ ਅਸੀਂ ਬਚ ਜਾਵਾਂਗੇ ਭੁਲੇਖੇ ਦੇ ਨਾਲ ਅਗਲਿਆਂ ਨੇ ਸਾਨੂੰ ਘਰੋਂ ਕੱਢ ਕੇ ਘਰੋਂ ਕੱਢ ਕਰਕੇ ਖਿੱਚ ਖਿੱਚ ਕੇ ਮਾਰਨਾ ਬਹੁਤ ਬੁਰੀ ਭਰਾਵੋ ਮਿੱਠੀ ਬੈਠੇ ਨੇ ਅੱਖ ਚ ਲੜਕਣੇ ਆਪਾਂ ਗੋਗਲੂ ਵਾਂਗੂ ਇਹਨਾਂ ਦੇ ਤੇ ਮੇਰਾ ਵੀਰੇ ਇਹੀ ਬੇਨਤੀ ਹੈ ਜਿੰਨਾ ਸਾਡਾ ਏਕਾ ਦਾ ਜਿਹੜਾ ਇਹ ਹਲੇ ਘੱਟ ਹੈ ਗਿਣਤੀ ਮੈਂ ਸਮਝਦਾ ਕਿ ਹਲੇ ਪੰਜਾਬ ਦੀ 1% ਆਬਾਦੀ ਹੈ ਜਿਹੜੀ ਉਹ ਬਾਹਰ ਨਿਕਲੀ ਹੈ 99% ਆਬਾਦੀ ਹਲੇ ਜਿਹੜੀ ਹੈਗੀ ਆ ਉਹ ਘਰਾਂ ਚ ਬੈਠੀ ਹੈ ਛੱਡ ਪਰੇ ਮੈਂ ਕੀ ਲੈਣਾ ਮੈਂ ਉੱਥੇ ਜਾ ਕੇ ਕੀ ਕਰੂੰਗਾ ਟ੍ਰਾਂਸਪੋਰਟ ਕੇ ਕੋਈ ਬੰਦਾ ਟਾਈਮ ਲੰਘਾਈ ਜਾਂਦਾ ਹੈ ਕੋਈ ਗੱਲਾਂ ਬਾਤਾਂ ਮਾਰ ਕੇ ਲੰਘਾਈ ਜਾਂਦਾ ਹੈ ਕੋਈ ਜਵਾਨੀ ਸਾਡੀ ਇੱਧਰ ਉੱਧਰ ਤੁਰੀ ਫਿਰਦੀ ਆਈ ਹੈ ਪਰ ਜਿਸ ਤਰੀਕੇ ਨਾਲ ਜਿਸ ਰੂਪ ਦੇ ਵਿੱਚ ਵੱਡੀ ਗਿਣਤੀ ਹੋਣੀ ਸਾਡੀ ਚਾਹੀਦੀ ਹੈ ਉਵੇਂ ਨਹੀਂ ਹਲੇ ਆਏ ਸਾਡੇ ਵੱਲ ਥੋੜਾ ਜ਼ਿਆਦਾ ਹੈਗਾ ਲੋਕਾਂ ਦਾ ਝੁਕਾ ਜ਼ਿਆਦਾ ਗਿਣਤੀ ਹੋ ਰਹੀ ਹੈ ਅਜੇ ਦੁਆਬੇ ਵੱਲ ਜਾਈਦਾ ਉੱਧਰ ਬਹੁਤ ਘੱਟ ਆ ਆ ਲੁਧਿਆਣਾ ਦਾ ਜਾਗਿਆ ਅੱਗੇ ਨਾਲੋਂ ਇਹ ਜਾਗ ਲਾਉਣੀ ਪੈਣੀ ਹੈ ਇਹ ਪ੍ਰਚਾਰ ਕਰਨਾ ਪੈਣਾ ਇਹ ਪਿੰਡੋ ਪਿੰਡੀ ਜਾ ਕੇ ਜਾਂ ਕੋਈ ਸੱਜਣ ਮਿੱਤਰ ਕੋਈ ਨੌਜਵਾਨ ਮੁੰਡੇ ਬੈਠਦੇ ਹੋ ਗੱਲਾਂ ਬਾਤਾਂ ਕਰਦੇ ਹੋ ਇਹ ਗੱਲਾਂ ਸਾਂਝੀਆਂ ਹੋਣੀਆਂ ਚਾਹੀਦੀਆਂ ਨੇ ਕਿ ਮਸਲਾ ਹੈ ਕੀ ਹੈ ਦੇਖੋ ਲੜਾਈ ਜਿੱਤਣ ਲਈ ਲੜਾਈ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ ਸਾਨੂੰ ਪਤਾ ਹੋਣਾ ਚਾਹੀਦਾ ਸਾਡਾ ਦੁਸ਼ਮਣ ਕੌਣ ਆ ਉਹ ਕਿੰਨਾ ਚਲਾਕ ਹੈ ਕਿੰਨਾ ਤਾਕਤਵਰ ਹੈ ਕਿੰਨਾ ਖਤਰਨਾਕ ਹੈ ਉਹਦੀ ਅਗਲੀ ਚਾਲ ਚੱਲਣ ਤੋਂ ਪਹਿਲਾਂ ਸਾਨੂੰ ਉਹਦੀ ਲੜਾਈ ਦੀ ਤਿਆਰੀ ਹੋਣੀ ਚਾਹੀਦੀ ਹੈ ਲੜਾਈ ਤਾਂ ਲੜੀ ਜਾਊਗੀ ਜੇ ਅਸੀਂ ਉਹੀ ਗੱਲ ਤੇ ਆਏ ਨੇ ਵੀ ਕੋਈ ਗੱਲ ਨਹੀਂ ਅੱਗੇ ਲੱਗੇ ਹੋਏ ਸੱਦਾ ਦੇਣਗੇ ਹੁਣ 26 ਤੇ 27 ਨਵੰਬਰ ਨੂੰ ਦਿੱਲੀ ਨੂੰ ਜਾਣ ਦਾ ਪ੍ਰੋਗਰਾਮ 5 ਨੂੰ ਪਹਿਲਾਂ ਬੰਦਦਾ ਹੈਗਾ ਪੂਰੇ ਭਾਰਤ ਬੰਦ ਦਾ ਸੱਦਾ ਹੈਗਾ ਜਿਹੜੇ ਬੰਦਿਆਂ ਵੱਲੋਂ ਹੁਣ 26 ਤੇ 27 ਨੂੰ ਦਿੱਲੀ ਦਾ ਪ੍ਰੋਗਰਾਮ ਹੁਣ ਦਿੱਲੀ ਦੇ ਪ੍ਰੋਗਰਾਮ ਜਾਣ ਦੇ ਲਈ ਸਾਡਾ ਇਹ ਨਾ ਹੋਵੇ ਕਿ ਉਹ ਵਗ ਚ ਬਾਹਰ ਵਗ ਚ ਨਹੀਂ ਉਹਦੇ ਲੱਖਾਂ ਹੀ ਬੰਦਾ ਸਾਡੇ ਪੰਜਾਬ ਦੇ ਵਿੱਚੋਂ ਸਾਰੀਆਂ ਸ਼ਰਤਾਂ ਜਿਹੜੀਆਂ ਜਾਂਦੀਆਂ ਨੇ ਦਿੱਲੀ ਵੱਲ ਉਹ ਪੰਜਾਬ ਦੀਆਂ ਭਰੀਆਂ ਹੋਣੀਆਂ ਚਾਹੀਦੀਆਂ ਕੀ ਤਿਆਰੀ ਕਰੋਗੇ ਦਿੱਲੀ ਹੱਥ ਉਵੇਂ ਨਹੀਂ ਖੜੇ ਹੋਏ ਇਹ ਤੁਸੀਂ ਵੀ ਨਹੀਂ ਤੁਰਨਾ ਆਪਣੇ ਸੱਜਣਾ ਮਿੱਤਰਾਂ ਨੂੰ ਆਪਣੇ ਪੇਡੂਆਂ ਨੂੰ ਆਪਣੇ ਗਰਾਈਆਂ ਨੂੰ ਆਪਣੇ ਜਿੰਨੇ ਰਿਸ਼ਤੇਦਾਰ ਨੇ ਸਾਰਿਆਂ ਨੂੰ ਤੋੜ ਕੇ ਲੈ ਕੇ ਆਉਣਾ ਸ਼ਹਿਰਾਂ ਨੂੰ ਕੱਢ ਕੇ ਲੈ ਕੇ ਆਉਣਾ ਮਸਲਾ ਕੱਲੇ ਕਿਸਾਨਾਂ ਦਾ ਨਹੀਂ ਆ ਕੱਲੇ ਮਜ਼ਦੂਰਾਂ ਦਾ ਨਹੀਂ ਆ ਮਸਲਾ ਭਾਵੋ ਉੱਡਾ ਹੀ ਵੱਡਾ ਕਿਸੇ ਦੁਕਾਨਦਾਰ ਦਾ ਸ਼ਹਿਰ ਦਾ ਉੱਡਾ ਹੀ ਮਸਲਾ ਉੱਡਾ ਹੀ ਵਪਾਰੀ ਦਾ ਉੱਡਾ ਹੀ ਆਦਮੀ ਦਾ ਮਸਲਾ ਤਾਂ ਮੇਰਾ ਵੀਰੇ ਕਾਨੂੰਨ ਹੁਣ ਇਸ ਲਾਮਬੰਦੀ ਨੂੰ ਵਧਾਉਣ ਦੀ ਲੋੜ ਆ ਘੇਰਾ ਵਧਾ ਕੇ ਗਿਣਤੀ ਵੱਡੀ ਕਰਨ ਦੀ ਲੋੜ ਆ ਹੁਣ ਇਹ ਦੇਖਿਆ ਨਾ ਕਰੋ ਵੀ ਲੜਾਈ ਕਿਸੇ ਜਥੇਬੰਦੀ ਦੀ ਹੈ ਜੀ ਇਹ ਕਿਸੇ ਕਲਾਕਾਰ ਦੀ ਹੈ ਜੀ ਇਹ ਕਿਸੇ ਉਹ ਆ ਗਿਆ ਉਹਦੀ ਹੈ ਨਹੀਂ ਇਹ ਸਮਝੋ ਲੜਾਈ ਮੇਰੀ ਹੈ ਬਦਲਾਵ ਮੇਰਾ ਹੈ ਇਹਦੇ ਲਈ ਮੈਂ ਲੜਨਾ ਮੈਂ ਸੰਘਰਸ਼ ਕਰਨਾ ਮੈਂ ਅੱਗੇ ਆ ਕੇ ਮਰੂੰਗਾ ਕੋਈ ਗੱਲ ਨਹੀਂ ਕੋਈ ਫਰਕ ਨਹੀਂ ਪੈਂਦਾ ਹੁੰਦਾ ਮੈਂ ਕਹਿਣਾ ਹੁੰਦਾ ਕਿ ਮਾਂ ਵਾਲੀ ਜਿਹੜੀ ਜ਼ਿੰਦਗੀ ਆ ਉਹ ਜੁੜ ਕੇ ਜਾਓ ਤੇ ਮਾਂ ਨਾਲ ਕੋਈ ਮੌਤ ਮਰ ਕੇ ਜਾਏ ਮਰਦੀ ਤਾਂ ਸਾਰੀ ਦੁਨੀਆ ਚਿੱਟਿਆਂ ਨਾਲ ਕਿੰਨੇ ਨੌਜਵਾਨ ਮਾਰੇ ਜਾ ਰਹੇ ਨੇ ਆ ਗੈਂਗਵਾਰ ਚ ਕਿੰਨੇ ਨੌਜਵਾਨ ਮਰ ਰਹੇ ਨੇ ਇਹ ਵੀ ਨੁਕਸਾਨ ਹੋ ਰਿਹਾ ਪੰਜਾਬ ਦਾ ਬਹੁਤ ਵੱਡਾ ਇਹ ਵੀ ਜਾਨਬੁੱਝ ਕੇ ਕਰਾਇਆ ਜਾ ਰਿਹਾ ਕਿੰਨੇ ਅਟੈਕ ਨਾਲ ਮਰੀ ਜਾਂਦੇ ਨੇ ਕਿੰਨੇ ਐਕਸੀਡੈਂਟਾਂ ਚ ਮਰੀ ਜਾਂਦੇ ਨੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ ਕਿ ਕਦੋਂ ਜਾ ਵੜਨੀ ਹੈ ਪਰ ਘੱਟੋ ਘੱਟ ਆਪਣੇ ਸਮਾਜ ਆਪਣੀ ਕੌਮ ਲਈ ਕੁਛ ਨਾ ਕੁਛ ਕਰਕੇ ਜਾਈਏ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਆਨੰਦਪੁਰ ਸਾਹਿਬ ਦਾ ਮਤਾ ਕਿੰਨੇ ਕਿੰਨੇ ਪੜਿਆ ਆਨੰਦਪੁਰ ਸਾਹਿਬ ਦਾ ਮਤਾ 5-7-10 ਬੰਦਿਆਂ ਦੇ ਆਖਿਆ
ਨੌਜਵਾਨਾਂ ਨੂੰ ਕਿਸੇ ਨੇ ਪੜਿਆ ਹੋਣਾ ਥੋੜੇ ਨੌਜਵਾਨਾਂ ਨੇ ਇਹੀ ਗੱਲ ਆਪਾਂ ਪਹਿਲਾਂ ਕਰਦੇ ਹਾਂ ਕਿ ਸਾਡੇ ਕੋਲ ਚੀਜ਼ਾਂ ਭੁਲਾ ਦਿੱਤੀਆਂ ਗਈਆਂ ਜਾਂ ਉਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਪੇਸ਼ ਕਰ ਦਿੱਤਾ ਗਿਆ ਜਾਂ ਐਂ ਜੋੜ ਦਿੱਤਾ ਗਿਆ ਕਿ ਸਿੱਖਾਂ ਦੀਆਂ ਮੰਗਾਂ ਨੇ ਸਿੱਖਾਂ ਦੀਆਂ ਮੰਗਾਂ ਚ ਆਨੰਦਪੁਰ ਸਾਹਿਬ ਵਾਲਾ ਮਤਾ ਕੀ ਹੈ ਆਨੰਦਪੁਰ ਸਾਹਿਬ ਦਾ ਮਤਾ ਖੁਦ ਮੁਖਤਿਆਰੀ ਦੀ ਗੱਲ ਕਰਦਾ ਹੈ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਰਦਾ ਫੈਡਰਲ ਢਾਂਚੇ ਦੀ ਗੱਲ ਕਰਦਾ ਹੈ ਸਾਡੇ ਰੁਜ਼ਗਾਰ ਨੌਕਰੀਆਂ ਦੀ ਗੱਲ ਕਰਦਾ ਸਾਡੀ ਮਾਂ ਬੋਲੀ ਦੀ ਗੱਲ ਕਰਦਾ ਹੈ ਸਾਡੇ ਪਾਣੀਆਂ ਦੇ ਹੱਕ ਸਾਡੇ ਕੋਲੇ ਹੋਣੇ ਚਾਹੀਦੇ ਇਹ ਗੱਲ ਕਰਦਾ ਹੈ ਕਿਸਾਨਾਂ ਦੀ ਕੋਈ ਵੀ ਸੂਬਾ ਆਪਣੀਆਂ ਫਸਲਾਂ ਦੇ ਰੇਟ ਆਪ ਤੈਅ ਕਰੂਗਾ ਆਨੰਦਪੁਰ ਸਾਹਿਬ ਦੇ ਫਤਿਹ ਦੀ ਮੰਗ ਹੈ ਅੱਜ 30 ਸਾਲ ਕਾ ਸਾਲ ਪਹਿਲਾਂ 85 ਚ ਆਇਆ ਸੀ ਹਾਂਜੀ 73 ਤੁਸੀਂ ਦੇਖੋਗੇ ਉਦੋਂ 40 ਸਾਲ ਪਹਿਲਾਂ 42 ਸਾਲ ਪਹਿਲਾਂ ਇਹ ਮਤਾ ਆਇਆ ਆਹ ਸਾਰੀਆਂ ਜਿਹੜੀਆਂ ਗੱਲਾਂ ਸੀ ਅੱਜ ਲੈ ਕੇ ਬੈਠੇ ਉਹੀ ਹੈ ਤੇ ਭਰਾਵੋ ਮੈਂ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਆਨੰਦਪੁਰ ਸਾਹਿਬ ਦਾ ਮਤਾ ਲੈ ਕੇ ਜ਼ਰੂਰ ਪੜ੍ਹਿਓ ਉਹ 16-18 ਜਿਹੜੇ ਸਾਡੇ ਪੱਤੇ ਨੇ ਸਾਡੀਆਂ ਮੰਗਾਂ ਨੇ ਕੀ ਨੇ ਪੜ੍ਹਿਓ ਯਾਰ ਉਹ ਸਾਡੇ ਪੰਜਾਬ ਦੀ ਭਲਾਈ ਲਈ ਉਹ ਇਕੱਲੇ ਸਿੱਖਾਂ ਲਈ ਨਹੀਂ ਆ ਉਹ ਹਿੰਦੂ ਮੁਸਲਮਾਨ ਸਿੱਖ ਇਸਾਈ ਸਾਰਿਆਂ ਲਈ ਪਰ ਜਾਣ ਬੁੱਝ ਕੇ ਉਹਨੂੰ ਫਿਰਕੂ ਰੰਗ ਦੇ ਕੇ ਕਿ ਸਿੱਖਾਂ ਦਾ ਮਸਲਾ ਸਿੱਖਾਂ ਦਾ ਮੁੱਖ ਮੁੱਦਾ ਹੈ ਸਿੱਖ ਖੁਦਮੁਖਤਿਆਰੀ ਦੀ ਗੱਲ ਕਰਦੇ ਆ ਜਾਣ ਬੁੱਝ ਕੇ ਭੰਡਿਆ ਗਿਆ ਪ੍ਰਚਾਰਿਆ ਗਿਆ ਤੇ ਜਾਣ ਬੁੱਝ ਕੇ ਇੱਕ ਫਿਰਕੇ ਇੱਕ ਤਬਕੇ ਨਾਲ ਜੋੜ ਦਿੱਤਾ ਗਿਆ ਤੇ ਅਖੀਰ ਦੇ ਉੱਤੇ ਮੈਂ ਜਿਹੜੀ ਵਾਰ ਵਾਰ ਤੁਹਾਨੂੰ ਬੇਨਤੀ ਕਰਦਾ ਹੁੰਦਾ ਮਾਂ ਬੋਲੀ ਦੀ ਗੱਲ ਮੈਂ ਕਰਦਾ ਜਵਾਨਾਂ ਸਾਰੀਆਂ ਸਿੱਖਣੀਆਂ ਚਾਹੀਦੀਆਂ ਨੇ ਹਰ ਜਵਾਨ ਦੀ ਆਪਣੀ ਕਹਿਮੀਤ ਹੁੰਦੀ ਹੈ ਚਾਹੇ ਅੰਗਰੇਜ਼ੀ ਹੈ ਚਾਹੇ ਹਿੰਦੀ ਹੈ ਉਰਦੂ ਅਰਬੀ ਫਾਰਸੀ ਜੋ ਮਰਜ਼ੀ ਹੈ ਪਰ ਮਾਂ ਬੋਲੀ ਦੀ ਗੱਲ ਮੈਂ ਵਾਰ ਵਾਰ ਕਿਉਂ ਕਰਦਾ ਕਿ ਜੇ ਬੋਲੀ ਮਰੂਗੀ ਨਾ ਤਾਂ ਬੋਲੀ ਨਾਲ ਸਾਡਾ ਜਿਹੜਾ ਵਿਰਾਸਤ ਆ ਸਾਡੀ ਸੱਭਿਅਤਾ ਜਿਹੜੀ ਉਹ ਤਹਿਸ਼ਨਾਸ਼ ਹੋ ਜਾਂਦੀ ਹੈ ਉਹ ਖਤਮ ਤਬਾਹ ਹੋ ਜਾਂਦੀ ਹੈ ਬੋਲੀ ਦਾ ਬਹੁਤ ਵੱਡਾ ਮਹੱਤਵ ਹੁੰਦਾ ਕਿਸੇ ਕੌਮ ਦੇ ਵਜੂਦ ਦੇ ਵਿੱਚ ਤਾਂ ਮੇਰਾ ਵੀ ਤੁਹਾਡੇ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਨੇ ਅੰਗਰੇਜ਼ੀ ਪੜ੍ਹਾਓ ਕੋਈ ਗੱਲ ਨਹੀਂ ਘਰੇ ਆ ਕੇ ਪੁੱਛਿਆ ਕਰੋ ਜਵਾਕ ਨੂੰ ਕਿ ਸਕੂਲ 'ਚ ਕੀ ਪੜ੍ਹਾਇਆ ਜਾਂਦਾ ਹੈ ਆ ਸਰਵਅਧਿਕਾਰੀ ਸਕੂਲ ਹੈ ਪੰਜਾਬ 'ਚ 125 ਸਕੂਲ ਨੇ ਸਾਰੇ ਆਰ ਹੱਸਦੇ ਆ ਸਵੇਰੇ ਹਵਨ ਕਰਾਈ ਜਾਂਦੇ ਨੇ ਸਕੂਲਾਂ 'ਚ ਤੇ ਸਾਡੇ ਲੋਕਾਂ ਦੇ ਹਾਲਾਤ ਇਹ ਨੇ ਇੱਕ ਵਾਰੀ ਸਕੂਲ ਜਵਾਕ ਪੜ੍ਹਨ ਪਾਤਾ ਸਾਰਾ ਸਾਰਾ ਸਾਲ ਦਾ ਪਤਾ ਨਹੀਂ ਲੈਣ ਜਾਂਦੇ ਅਖੀਰ ਨੂੰ ਉੱਤੇ ਤੇ ਜਿਹੜੀ ਮੀਟਿੰਗ ਹੁੰਦੀ ਆ ਨਾ ਮਾਪਿਆਂ ਦੀ ਤੇ ਟੀਚਰਾਂ ਦੀ ਉੱਥੇ ਜਾ ਕੇ ਦਿਲ ਚਲੇ ਆਉਂਦੇ ਆ ਸਾਡੇ ਦੇ 90 ਆ ਗਏ ਜੀ ਸਾਡੇ 95 ਸਾਡੇ 98 ਆ ਗਏ ਲਿਆ ਕੇ ਮਠਾਈ ਦਾ ਡੱਬਾ ਪਾਉਂਦੇ ਨੇ ਸਾਡਾ ਜਵਾਕ ਪਹਿਲੇ ਨੰਬਰ ਤੇ ਆ ਗਿਆ ਜੀ ਪਰ ਸਾਡੇ ਜਵਾਕ ਦੇ ਪੱਲੇ ਕੀ ਪੈ ਰਿਹਾ ਕੀ ਪੜ੍ਹਾਇਆ ਜਾ ਰਿਹਾ ਕੀ ਸਿਖਾਇਆ ਜਾ ਰਿਹਾ ਕਿਹੜੀਆਂ ਕਦਰਾਂ ਕੀਮਤਾਂ ਕਿਹੜੀਆਂ ਸਮਾਜਿਕ ਗੱਲਾਂ ਕਿਹੜਾ ਇਤਿਹਾਸ ਨੂੰ ਪੜ੍ਹਾਇਆ ਜਾ ਰਿਹਾ ਇਤਿਹਾਸ ਨੂੰ ਤੋੜ ਤੋੜ ਕੇ ਪੜ੍ਹਾ ਰਹੇ ਨੇ ਮੈਂ ਹਰਿਆਣੇ ਜਾ ਕੇ ਆਇਆ ਹੈ ਸਰਸੇ ਗਏ ਸੀ ਇੱਕ ਦਿਨ ਪਤਾ ਕਰ ਸੀਗਾ ਇਸ ਤਰ੍ਹਾਂ ਹੀ ਤਕਰੀਬਨ ਆਪਣੇ ਪੰਜਾਬੀ ਜ਼ਿਆਦੇ ਸੀਗੇ ਮੈਂ ਪੁੱਛਿਆ ਪੰਜਾਬੀਆਂ ਨੂੰ ਮੈਂ ਸੁਣਿਆ ਜਵਾਕਾਂ ਨੂੰ ਇੱਥੇ ਪੰਜਾਬੀ ਸਕੂਲ ਪੜ੍ਹਾਉਂਦੇ ਆ ਪੰਜਾਬੀ ਉਹ ਕਹਿੰਦੇ ਬਾਈ ਸਰਕਾਰੀ ਸਕੂਲਾਂ 'ਚ 6ਵੀਂ ਤੋਂ ਲੱਗਦੀ ਹੈ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੰਜਾਬੀ ਹੈ ਹੀ ਨਹੀਂ ਐਨਸੀਆਰਟੀ ਦੀਆਂ ਕਿਤਾਬਾਂ ਸੀਬੀਐਸਈ ਬੋਰਡ ਲਾ ਰਿਹਾ ਇਤਿਹਾਸ ਨੂੰ ਤੋੜਿਆ ਪਤਾ ਕਿਵੇਂ ਜਾ ਰਿਹਾ ਕਿ 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਖੁਦਕੁਸ਼ੀ ਕਰ ਗਏ ਸੀ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਦਿਮਾਗ ਹਿੱਲ ਗਿਆ ਸੀ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਨੂੰ ਛੱਡ ਕੇ ਭੱਜ ਗਏ ਸੀ ਇਤਿਹਾਸ ਇਸ ਤਰ੍ਹਾਂ ਤੋੜ ਮਰੋੜ ਕੇ ਸਾਡੇ ਜਵਾਕਾਂ ਨੂੰ ਪੇਸ਼ ਕੀਤਾ ਜਾ ਰਿਹਾ ਪਤਾ ਰੱਖਿਆ ਕਰੋ ਦਿਮਾਗ 'ਚ ਰੱਖੋ ਯਾਰ ਕੱਲਾ ਕੱਲਾ ਪੈਸੇ ਕਮਾਉਣਾ ਇਕੱਲੀ ਵੱਡੀ ਸਾਰੀ ਗੱਡੀ ਹੋਵੇ ਵੱਡੀ ਸਾਰੀ ਕੋਠੀ ਹੋਵੇ ਚੰਗਾ ਲੁਧਿਆਣੇ ਦੇ ਵੱਡੇ ਹੋਟਲ 'ਚ ਖਾਣਾ ਖਾਣਾ ਹੋਵੇ ਇਹੀ ਜ਼ਿੰਦਗੀ ਆ ਕਿਹੜਾ ਬੰਦਾ ਹੱਥ ਖੜਾ ਕਰੋ ਜਿਹੜਾ ਆਪਣੇ ਬੱਚੇ ਨੂੰ ਗੱਲਾਂ ਸਿਖਾਉਣ ਵਾਲਾ ਦੱਸਦਾ ਜਾਂ ਉਹ ਟਾਈਮ ਦਿੱਤਾ ਆਪਣੇ ਬੱਚੇ ਨੂੰ ਜਾਂ ਸਕੂਲ ਜਾ ਕੇ ਮਹੀਨੇ ਦੇ ਮਹੀਨੇ 15 ਦਿਨਾਂ ਬਾਅਦ ਪੜ੍ਹਦਾ ਇੱਕ ਬਾਈ ਨੇ ਖੜਾ ਕੀਤਾ ਦੋ ਦਿਨ 10 ਹੋ ਗਏ ਬਾਕੀਆਂ ਦੇ ਜਵਾਕ ਨਹੀਂ ਪੜ੍ਹਦੇ ਆ ਚਿੱਠੀ ਸਿਆਣ ਸਾਨੂੰ ਖਾ ਗਈ ਆ ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਸੀ ਚਾਹੇ ਸਰਹੰਦ ਦੀ ਦੀਵਾਰ ਹੋਵੇ ਆਨੰਦਪੁਰ ਸਾਹਿਬ ਦੇ ਕਿਲੇ ਹੋਣ ਦੀਵਾਰ ਬਾਰਡਰ ਮਾਲ ਦੀ ਹਵੇਲੀ ਹੋਵੇ ਚਮਕੌਰ ਦੀ ਕੱਚੀ ਗੜੀ ਹੋਵੇ ਸਾਰਾ ਕੁਝ ਢਾ ਕੇ ਆ 10ਵੀਂ ਜੋੜੀਆਂ ਢਾ ਕੇ ਬੁੱਗੇ ਢਾ ਦਿੱਤੇ ਗਏ ਗੁਰਦੁਆਰੇ ਉਸਾਰ ਦਿੱਤੇ ਗਏ ਇਹ ਕਿਉਂ ਆ ਅੱਜ ਕੱਲ੍ਹ ਸੋਚਿਆ ਸਾਨੂੰ ਦੱਸਿਆ ਕਿਸੇ ਨੇ ਨਹੀਂ ਨਾ ਕਦੇ ਦੱਸਿਆ ਨਾ ਅਸੀਂ ਕਦੇ ਖੁਦ ਸੋਚਿਆ ਵੀ ਇਹ ਕਿਉਂ ਢਾਈ ਜਾਂਦੇ ਨੇ ਕਿਉਂ ਗੁਰਦੁਆਰੇ ਬਣਾਈ ਜਾਂਦੇ ਨੇ ਥਾਂ ਥਾਂ ਦੇ ਉੱਤੇ ਇਹਦੇ 'ਚ ਪਤਾ ਕੀ ਹੋਣਾ ਅੱਜ ਕੋਈ 100 ਸਾਲ 200 ਸਾਲ ਨੂੰ ਮੈਂ ਜ਼ਿਆਦੇ ਕਹਿ ਗਿਆ ਇੰਨਾ ਸਮਾਂ ਜਿਹੜੇ ਸਾਹਮਣਾ ਬੜਾ ਨਿਖੇਧ ਪੁਣਾ ਦੇ ਨਿਕੰਮੇ ਹੋਏ ਪਏ ਨਾ ਇਸ ਵੇਲੇ ਅਸੀਂ ਇੰਨਾ ਸਮਾਂ ਕਹਿੰਦੇ ਪੈਣ ਨਹੀਂ ਦੇਣਾ ਅੱਜ ਤੋਂ 50 ਸਾਲ ਨੂੰ ਮੇਰੇ ਵਰਗਾ ਖੜ ਕੇ ਤੇ ਸਟੇਜ ਤੇ ਬੋਲਦਾ ਹੋਊਗਾ ਨਾ
ਸਾਡਾ ਇਤਿਹਾਸ ਹੈ ਚਮਕੌਰ ਦੀ ਕੱਚੀ ਗੜੀ ਗਵਾਹ ਹੈ ਸਾਡਾ ਇਤਿਹਾਸ ਹੈ ਸਰਹੰਦ ਦੀ ਦੀਵਾਰ ਗਵਾਹ ਹੈ ਸਾਡਾ ਇਤਿਹਾਸ ਹੈ ਕੰਟੂਟਰਵਾਲ ਦੀ ਹਵੇਲੀ ਗਵਾਹ ਹੈ ਅਨੰਦਪੁਰ ਸਾਹਿਬ ਦੇ ਕਿਲੇ ਗਵਾਹ ਨੇ ਤਾਂ ਸਾਡੇ ਜਵਾਕਾਂ ਨੇ ਕੀ ਕਹਿਣਾ ਕਿਤਾਬਾਂ ਚ ਉਹਨੇ ਗੜਬੜ ਕਰੀ ਦੇਣੀ ਹੈ ਕਿਤਾਬਾਂ ਚ ਗੜਬੜ ਹੋਊਗੀ ਬਹੁਤ ਸਮੇਂ ਲੱਗੇ ਹੋਏ ਨੇ ਇਤਿਹਾਸ ਨੇ ਤੋੜਤਾ ਸਾਡਾ ਬਰੋੜਤਾ ਤੁਹਾਡਾ ਧਿਆਨ ਹੀ ਨਹੀਂ ਕਿੰਨੇ ਕੁ ਨੌਜਵਾਨ ਆ ਜਾਂ ਕਿੰਨੇ ਕੁ ਬੰਦੇ ਨੇ ਕਿੰਨੇ ਕੁ ਜਵਾਕ ਨੇ ਆਪਣੇ ਇਤਿਹਾਸ ਨੂੰ ਪੜ੍ਹਦੇ ਨੇ बापू झूठ मारी जाना उठे भी उही गुरुद्वारा जिहड़ा गुरुद्वारा अपने पिंड मरते इतिहास ऐ खत्म किया जाता कौम जर्मन की इतने एक राइटर आ गई है पंजाब दे विच लेख लिख आ गई है कुड़ी उन्हें पंजाब का सर्वे किया चार साल रही पंजाब च उन्हें किताब लिखी है वो कहती कहती है ऐडा शाना मता इतिहास है इस कौम का चप्पे चप्पे से कुर्बानियों भरिया हुआ इतिहास है चप्पे चप्पे से शहीद बैठे धरती दे कहती पर एक बहुत बड़ी गड़बड़ हुई है कौम तो इन्हों को अपना 500 साल पुराना इतिहास भी नहीं सामभिया गया कहती साडे को 5000 साल पुराना तो सूई भी होगी सामभ ही बैठी ये हालात ने साडे ਅਸੀਂ ਕੱਲੇ ਗੀਤਾਂ ਵਾਲੇ ਰਹਿ ਗਏ ਗੀਤਾਂ ਜਾਂ ਫਿਲਮਾਂ ਦੀ ਸਾਡੀ ਵੀਡੀਓ ਇੰਡਸਟਰੀ ਰਹਿ ਗਈ ਪੱਲੇ ਪੁੱਲੇ ਸਾਡੇ ਰਿਹਾ ਕੱਖ ਨਹੀਂ ਹੈ।